ਸਟਾਰਟ। ਪੰਜਾਬ ਸਰਕਾਰ ਨੇ ਮੁੱਢਲੀ ਵਿੱਦਿਆ ਨੂੰ ਵਿਸ਼ੇਸ਼ ਅਹਿਮੀਅਤ ਦੇਣ ਲਈ 25 ਸਾਲ ਪਹਿਲਾਂ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਪੰਜਾਬ ਯੂਨੀਵਰਸਿਟੀ ਨਾਲੋਂ ਅਲੱਗ ਕਰਕੇ ਇੱਕ ਨਵੇਂ ਐਕਟ ਰਾਹੀਂ ਇਸ ਦੀ ਨਵੀਂ ਹੋਂਦ ਸਥਾਪਿਤ ਕੀਤੀ ਸੀ। ਡੰਡੀ ਸਿੱਖਿਆ ਸ਼ਾਸਤਰੀਆਂ ਦੀ ਸਾਂਝੀ ਰਾਏ ਇਹ ਸੀ ਕਿ ਬੱਚਿਆਂ ਦੀ ਸ਼ਖਸੀਅਤ ਨੂੰ ਨਿਖਾਰਨ ਲਈ ਕਿਸੇ ਅਜਿਹੀ ਵਿੱਦਿਅਕ ਸੰਸਥਾ ਦੀ ਲੋੜ ਹੈ ਜਿਹੜੀ ਸਿਰਫ ਇਹਨਾਂ ਦੇ ਸਰਵਪੱਖੀ ਸ਼ਖਸੀਅਤ ਬਾਰੇ ਹੀ ਸੋਚੇ। ਡੰਡਿੰਗ ਇਹ ਜ਼ਿੰਮੇਵਾਰੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜ਼ਿੰਮੇ ਲੱਗੀ ਕਿ ਉਹ ਵੱਖ ਵੱਖ ਜਮਾਤਾਂ ਦੇ ਸਿਲੇਬਸ ਬਣਵਾਏ। ਡੰਡਿੰਗ ਪਹਿਲੀ ਤੋਂ ਦਸਵੀਂ ਤੱਕ ਦੀਆਂ ਪਾਠ ਪੁਸਤਕਾਂ ਆਪ ਤਿਆਰ ਕਰੇ। ਡੰਡਿੰਗ ਇਹਨਾਂ ਪੁਸਤਕਾਂ ਵਿੱਚੋਂ ਪੰਜਾਬ ਦੇ ਬੱਚਿਆਂ ਦੇ ਇਮਤਿਹਾਨ ਲਵੇ। ਡੰਡਿੰਗ ਪੰਜਾਬ ਦੇ ਅਧਿਆਪਕਾਂ ਨੂੰ ਆਪਣੇ ਵਿੱਦਿਅਕ ਅਤੇ ਪ੍ਰਬੰਧਕੀ ਕੰਮਾਂ ਵਿੱਚ ਹਿੱਸੇਦਾਰ ਬਣਾਵੇ ਅਤੇ ਤਜਰਬੇਕਾਰ ਅਧਿਆਪਕਾਂ ਦੀ ਰਾਏ ਨੂੰ ਪੰਜਾਬ ਦੇ ਬੱਚਿਆਂ ਲਈ ਵਰਤੇ। ਡੰਡਿੰਗ ਸਮੇਂ ਨਾਲ ਬਦਲਦੀ ਜ਼ਿੰਦਗੀ ਦੇ ਵਿਗਿਆਨਕ ਝੁਕਾਵਾਂ ਨੂੰ ਆਪਣੇ ਸਿਲੇਬਸ ਦਾ ਹਿੱਸਾ ਬਣਾਵੇ। ਡੰਡਿੰਗ ਬੱਚਿਆਂ ਦੇ ਸਰਵਪੱਖੀ ਉਸਾਰੀ ਲਈ ਇਖਲਾਕੀ ਕਦਰਾਂ ਕੀਮਤਾਂ ਨੂੰ ਪਹਿਲ ਦੇਵੇ ਤਾਂ ਕਿ ਆਉਣ ਵਾਲੇ ਨਰੋਏ ਸਮਾਜ ਦੀ ਉਸਾਰੀ ਕੀਤੀ ਜਾ ਸਕੇ। ਡੰਡਿੰਗ ਪਿਛਲੇ 25 ਸਾਲਾਂ ਵਿੱਚ ਸਕੂਲ ਬੋਰਡ ਦੇ ਪੰਜਾਬ ਦੇ ਬੱਚਿਆਂ ਅਤੇ ਅਧਿਆਪਕਾਂ ਪ੍ਰਤੀ ਜ਼ਿੰਮੇਵਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਡੰਡਿੰਗ ਜਦੋਂ ਸਕੂਲ ਬੋਰਡ ਪੰਜਾਬ ਯੂਨੀਵਰਸਿਟੀ ਨਾਲੋਂ ਅਲੱਗ ਕੀਤਾ ਗਿਆ ਸੀ ਤਾਂ ਉਸ ਵੇਲੇ ਦਸਵੀਂ ਜਮਾਤ ਦਾ ਇਮਤਿਹਾਨ ਲੈਣਾ ਹੀ ਬੋਰਡ ਦੀ ਜ਼ਿੰਮੇਵਾਰੀ ਸੀ। ਡੰਡਿੰਗ ਉਸ ਵੇਲੇ ਬੱਚਿਆਂ ਦੀ ਗਿਣਤੀ ਕੁਝ ਹਜ਼ਾਰ ਤੱਕ ਸੀ। ਡੰਡਿੰਗ ਅੱਜ ਇਹ ਗਿਣਤੀ ਲੱਖਾਂ ਤੱਕ ਪਹੁੰਚੀ ਹੋਈ ਹੈ। ਡੰਡਿੰਗ ਸਮੇਂ ਸਮੇਂ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਲਾਗੂ ਕਰਨ ਅਤੇ ਬੱਚਿਆਂ ਵਿੱਚ ਦੇਸ਼ ਭਗਤੀ ਅਤੇ ਰਾਸ਼ਟਰੀ ਏਕਤਾ ਦੀਆਂ ਕਦਰਾਂ ਕੀਮਤਾਂ ਦਾ ਸੰਚਾਰ ਕਰਨ ਲਈ ਪੰਜਾਬ ਦੇ ਅਧਿਆਪਕਾਂ ਨੂੰ ਵਿੱਦਿਅਕ ਸੈਮੀਨਾਰਾਂ ਵਿੱਚ ਭਾਗ ਲੈਣ ਲਈ ਸੱਦਿਆ ਜਾਂਦਾ ਰਿਹਾ ਹੈ ਅਤੇ ਸਕੂਲ ਬੋਰਡ ਦੀਆਂ ਪਾਠ ਪੁਸਤਕਾਂ ਵਿੱਚ ਇਹਨਾਂ ਕਦਰਾਂ ਕੀਮਤਾਂ ਨੂੰ ਵਿਸ਼ੇਸ਼ ਅਹਿਮੀਅਤ ਦੇ ਕੇ ਆਉਣ ਵਾਲੀ ਪੀੜ੍ਹੀ ਨੂੰ ਦੇਸ਼ ਲਈ ਕੁਰਬਾਨ ਹੋਈਆਂ ਹਸਤੀਆਂ ਦੇ ਜੀਵਨ ਤੋਂ ਉਤਸ਼ਾਹ ਲੈਣ ਲਈ ਪ੍ਰੇਰਣਾ ਦਾ ਸੋਮਾ ਬਣਾਇਆ ਜਾਂਦਾ ਰਿਹਾ ਹੈ। ਡੰਡਿੰਗ ਪਾਠ ਪੁਸਤਕਾਂ ਵਿੱਚ ਸਕੂਲ ਸਿੱਖਿਆ ਬੋਰਡ ਦਾ ਘੇਰਾ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਨਾਲੋਂ ਵੱਡਾ ਹੈ। ਡੰਡਿੰਗ ਪੰਜਾਬ ਦਾ ਕੋਈ ਅਜਿਹਾ ਘਰ ਨਹੀਂ ਜਿਸ ਕੋਲ ਕੋਈ ਬੱਚਾ ਸਕੂਲ ਬੋਰਡ ਨਾਲ ਸੰਬੰਧਿਤ ਕਿਸੇ ਜਮਾਤ ਵਿੱਚ ਨਾ ਪੜ੍ਹਿਆ ਹੋਵੇ। ਡੰਡਿੰਗ ਇਸ ਕਰਕੇ ਆਉਣ ਵਾਲੀ ਪੀੜ੍ਹੀ ਦੀ ਸੋਚ ਨੂੰ ਉਸਾਰੂ ਪੱਖ ਵੱਲ ਮੋੜਨ ਦੇ ਸਕੂਲ ਬੋਰਡ ਦੀ ਵਿਸ਼ੇਸ਼ ਜ਼ਿੰਮੇਵਾਰੀ ਬਣ ਜਾਂਦੀ ਹੈ। ਡੰਡਿੰਗ ਸਿੱਖਿਆ ਬੋਰਡ ਨੇ ਪਿਛਲੇ 25 ਸਾਲਾਂ ਦੇ ਇਤਿਹਾਸ ਵਿੱਚ ਕਈ ਸ਼ਲਾਘਾਯੋਗ ਕਦਮ ਪੁੱਟੇ ਹਨ। ਡੰਡਿੰਗ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵਾਂਗ ਹੀ ਸਿੱਖਿਆ ਬੋਰਡ ਦੇ ਚੇਅਰਮੈਨ ਨੂੰ ਵੀ ਬੋਰਡ ਦੇ ਐਕਟ ਰਾਹੀਂ ਸਭ ਤੋਂ ਵੱਧ ਅਧਿਕਾਰ ਦਿੱਤੇ ਗਏ ਹਨ। ਡੰਡਿੰਗ ਉਹ ਕਿਸੇ ਵੀ ਨੀਤੀ ਵਿੱਚ ਆਪਣੀ ਨਿੱਜੀ ਰਾਏ ਵਰਤ ਸਕਦਾ ਹੈ। ਡੰਡਿੰਗ ਅੱਜ ਕੱਲ੍ਹ ਸਕੂਲ ਬੋਰਡ ਦੁਆਰਾ ਲੈਣ ਵਾਲੇ ਇਮਤਿਹਾਨਾਂ ਦੀ ਗਿਣਤੀ ਵਧੀ ਹੈ ਅਤੇ ਬੱਚਿਆਂ ਦੀ ਗਿਣਤੀ ਵੱਧ ਕੇ ਲੱਖਾਂ ਤੱਕ ਪਹੁੰਚ ਗਈ ਹੈ। ਡੰਡਿੰਗ ਦਸਵੀਂ ਅੱਠਵੀਂ ਦਸਵੀਂ ਅਤੇ ਪਲੱਸ ਟੂ ਦੇ ਇਮਤਿਹਾਨ ਦੇਣ ਵਾਲੇ ਵਿਦਿਆਰਥੀਆਂ ਦੀ ਗਿਣਤੀ 8 ਲੱਖ ਦੇ ਨੇੜੇ ਪਹੁੰਚ ਗਈ ਹੈ। ਡੰਡਿੰਗ ਇਹਨਾਂ ਬੱਚਿਆਂ ਦਾ ਇਮਤਿਹਾਨ ਲੈਣਾ ਅਤੇ ਨਤੀਜੇ ਤਿਆਰ ਕਰਨਾ ਕੋਈ ਸੌਖਾ ਕੰਮ ਨਹੀਂ, ਪਰ ਸਿੱਖਿਆ ਬੋਰਡ ਆਪਣੀਆਂ ਨਵੀਆਂ ਸਕੀਮਾਂ ਨਾਲ ਟੇਬਲ ਮਾਰਕਿੰਗ ਕਰਵਾ ਕੇ ਜਲਦੀ ਨਤੀਜੇ ਕੱਢ ਰਿਹਾ ਹੈ ਤਾਂ ਕਿ ਪੰਜਾਬ ਦੇ ਬੱਚਿਆਂ ਨੂੰ ਦੂਜੇ ਰਾਜਾਂ ਵਿੱਚ ਮਿਲਣ ਵਾਲੇ ਕਿੱਤਾਵਾਰੀ ਦਾਖਲਿਆਂ ਵਿੱਚ ਕੋਈ ਮੁਸ਼ਕਲ ਪੇਸ਼ ਨਾ ਆਵੇ। ਡੰਡਿੰਗ ਸਕੂਲ ਬੋਰਡ ਦਾ ਫੇਜ 8 ਮੋਹਾਲੀ ਵਿਖੇ ਆਪਣਾ ਕੈਂਪਸ
ਬਣ ਜਾਣ ਕਰਕੇ ਸਾਰੀਆਂ ਹੀ ਸਿੱਖਿਆਵਾਂ ਇੱਕ ਥਾਂ 'ਤੇ ਇਕੱਠੀਆਂ ਹੋ ਗਈਆਂ ਹਨ। ਡੰਡਿੰਗ, ਇਸ ਨਾਲ ਦਫ਼ਤਰ ਦੇ ਕਾਰਜ ਕੁਸ਼ਲਤਾ ਵਿੱਚ ਵੀ ਵਾਧਾ ਹੋਇਆ ਹੈ। ਡੰਡਿੰਗ, ਹਰ ਰੋਜ਼ ਲੋਕ ਆਪਣੇ ਕੰਮਾਂ ਲਈ ਵੱਖ ਵੱਖ ਸ਼ਾਖਾਵਾਂ ਵਿੱਚ ਆਉਂਦੇ ਹਨ ਅਤੇ ਆਪਣੇ ਕੰਮਾਂ ਦੇ ਨਿਵਰਤੀ ਕਰਕੇ ਮੁੜ ਜਾਂਦੇ ਹਨ। ਡੰਡਿੰਗ, ਸਿੱਖਿਆ ਬੋਰਡ ਦੀ 8 ਮੰਜ਼ਲੀ ਇਮਾਰਤ ਹੈ ਜਿੱਥੇ ਸਾਰੇ ਅਧਿਕਾਰੀਆਂ ਦੇ ਦਫ਼ਤਰ ਸਥਿਤ ਹਨ। ਡੰਡਿੰਗ, ਚੇਅਰਮੈਨ ਅਤੇ ਸਕੱਤਰ ਦੀ ਕਮੇਟੀ ਰੂਮ ਹਨ ਜਿੱਥੇ ਅਧਿਆਪਕ ਅਤੇ ਹੋਰ ਵਿੱਦਿਅਕ ਮਾਹਿਰ ਇਕੱਠੇ ਬੈਠ ਕੇ ਵਿਚਾਰ ਵਟਾਂਦਰਾ ਕਰਦੇ ਹਨ। ਡੰਡਿੰਗ, ਇੱਕ ਵੱਡਾ ਸੈਮੀਨਾਰ ਹਾਲ ਵੀ ਤਿਆਰ ਕੀਤਾ ਜਾ ਰਿਹਾ ਹੈ ਜਿੱਥੇ ਵੱਡੇ ਵਿੱਦਿਅਕ ਸਮਾਗਮ ਕੀਤੇ ਜਾਣਗੇ। ਡੰਡਿੰਗ, ਟੀਚਰਜ਼ ਹੋਮ ਦਾ ਨੀਂਹ ਪੱਥਰ ਸਿੱਖਿਆ ਸਕੱਤਰ ਪੰਜਾਬ ਨੇ ਰੱਖਿਆ ਹੈ ਜਿੱਥੇ ਪੰਜਾਬ ਭਰ ਤੋਂ ਆਏ ਅਧਿਆਪਕ ਆਪਣੇ ਪਰਿਵਾਰਾਂ ਸਮੇਤ ਠਹਿਰ ਸਕਣਗੇ ਅਤੇ ਵਿੱਦਿਅਕ ਸੈਮੀਨਾਰਾਂ ਵਿੱਚ ਭਾਗ ਲੈ ਸਕਣਗੇ। ਡੰਡੀ।